कंदन अमरदास गुर हृदय हृदय त्यागो। श्री गुरु रामदास गुण गावो। श्री अर्जन विघ्नन के नाशक विघ्नन के नाशक श्री हर गोविंद शुभ सुमत प्रकाश श्री हर राय नमो कर जोरी नमो कर जोरी गुरु हर कृष्ण मनाए बहोरी गुरु तेग बहादुर परम केर पाला परम केर पाला श्री गुरु गोविंद सिंह बेसाला तरों तरा पर पुन पुन सीसा जी पुन पुन सीसा बंदों बार बार जगदीसा जिसमह अमृत ज्ञान है माणक भगत बैराग श्री गुरु ग्रंथ साहिब उदद बंदों कर अनुराकारा सतगुरु तेह प्रसाद सच होए वाहिगुरु जी की फतेह विघ्न विनाशन सो पठ्यो शाह उमराव जो तुरन पहुंचो जाए पिखे गुर पूरन करी बंद की जुग कर जोरे बैठ कहो पद शाहो निहोरे कनी बंद की तुम सौ ररी रच्छया मोर आपने करी। सच्चे पातशाह गरीब नवाज दीन दुनिया दे मालक चबर छत्र तख्त दे मालक समरथ गुरु प्रतख गुरु दीन दयाल कृपाल अंतरजामी पूर्ण पार ब्रह्म परमेश्वर वाहेगुरु अकाल पुरख जी दा सरगुण स्वरूप धन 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 सतगुरु गरीब नवाज तन तन सतगुरु श्री गुरु ग्रंथ साहिब जी महाराज। श्री गुरु ग्रंथ साहिब जी महाराज। बड़े ही प्यार दे नाल सारियां संगतां दोवें हाथ जोड़ के गज के उचारण करो जी तन तन श्री गुरु ग्रंथ साहिब जी महाराज। तन तन श्री गुरु ग्रंथ साहिब जी महाराज। सतगुरु जी दी पवित्र पावन हाजरी विखे सुभाए मन संगत जी आप जी बड़े ही प्यार दे नाल बैठ के गुरबाणी जी का पाठ आप जी ने सरवण किया। कुछ समां लड़ीवार गुरु घर का महान पवित्र इतिहास आपने सरवण करना है। सारिया संगतां जितने भी आप जी सच्चे पातशाह महाराज जी की हाजरी दे विच जुड़े हुए हो सारी संगत प्यार नाल गज के फतेह बुलाओ जी वाहिगुरु जी का खालसा वाहिगुरु जी की फतेह। लड़ीवार कथा सतगुरु धन धन श्री गुरु हरगोबिंद साहिब जी की आप जी सरवण कर रहे हो। श्री गुरु हरगोबिंद साहिब जी ग्वालियर के किले विच हन। सतसंगत जी भाई जेठा जी बादशाह नू शेर बन के डरांदे हन। बादशाह गुरु जी नू छड्डण वास्ते तैयार हो गया। उधर जदों भाई जेठा जी सतगुरु जी की हाजरी दे विच पहुंचे हन गुरु जी ने भाई जेठा जी नू ताड़ना वाले भी बचन किते सिक्ख्या वाले बचन भी किते कि तुहाडी जिहड़ी अजे शक्ति है
वो इस तरीके नाल है जिवें घड़े दे विच पानी हुंदा है जी, ते गुरु साहब की शक्ति वगदा दरिया है। सारे बचन सिक्ख्या वाले सुन के भाई जेठा जी हैरान भी होए। गुरु जी ने भाई जेठा जी नूं बचन कीता भी तुहानूं दंड मिलना चाहिए। भाई जेठा जी ने बाबा बुढ़ा जी का नाम लिया, बाबा बुढ़ा जी ने अगों माता जी का नाम लै लिया। ये सारी कथा तुसी सुनी है सत्संग जी, कल कल दे प्रसंग विच ये सारी गल आई है। उधरों सतगुरु जी दियां फौजां ते गुरु जी दे घोड़े गज के आखो वाहिगुरु, महाराज जी दे घोड़े जिहड़े हन वह सत्संग जी आगरे दे विच हन। सच्चे पातशाह महाराज गरीब नवाज जी, धन धन बाबा जी, बाबा बुढ़ा साहब जी की ड्यूटी लाउंदे हन। बाबा जी नूं महाराज जी ने कहा है कि तुसी जाओ, साडियां फौजां घोड़ियां सारिआं दा ध्यान रखो। भाई संतोख सिंह जी लिखते हैं अज तक वह जिहड़ी जगह है वह सतसंग जी बाबा बुढ़ा जी दे नाम तो जानी जाती है। हुण आपां अगो कथा सरवण करनी है, सारियां संगतां दोवें हथ जोड़ो, गज के कहो जी धन धन श्री गुरु हरगोबिंद साहिब जी महाराज, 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 धन धन श्री गुरु हरगोबिंद साहिब जी महाराज। सब संगत गज के आखो जी सतनाम श्री वाहेगुरु साहिब जी, सतनाम श्री वाहे गुरु साहिब जी। हां जी, कनी बंदगी तुम सौररी, पठ्यो शाहो उमराव जो तुरन, बादशाह ने जेड़ा भेजिया उमराव हाकम, एक हाकम नू भेजिया भी छेती जा गुरु हरगोबिंद साहब जी दे कोल लिया। महाराज जी नू बेनती कर भी सच्चे पातशाह आप किले चो बाहर आओ। सात संगत जी ओ हाकम जेड़ा है बड़ी छेती दे नाल गया जी, ग्वालियर विच गया, सतगुरु जी दे दर्शन कीते। गुरु जी दे दर्शन करके उन्हें सतगुरु जी नूं बेनती कीती, पहुंचो जाए पिखे गुर पूरन, हां जी, करी बंदकी जुग कर जोरे, हाथ जोड़े जी उस हाकम ने, हाथ जोड़ के सच्चे पातशाह महाराज जी नूं बेनती कीती, बैठ कहो पद शाहो ने होरे। सच्चे पातशाह गरीब नवाज महाराज बादशाह आप जी दे चरणा विच मत्था टेकदा है। पहला निम्रता नाल उन्हें इस तरह आख्या जी, हाँ जी, कनी बंदकी तुम सों ररी। महाराज बादशाह बहुत ही प्यार आप जी नाल करता है, बड़े नमस्कार कर करके भेज रहा आप जी नूं, हाँ जी, रचिया मोर आपने करी। बादशाह ये गल बार बार कह रहा है भी गुरु हरगोबिंद साहब जी ने मेरी रखिया कीती है। सब नूं दस रहा है भी शेरां तो मैनू महाराज सच्चे पातशाह जी ने बचाया है, हाँ जी। अब आवहो दर्शन देहो सुंदर, आवहो दर्शन देहो सुंदर। कहिंदा महाराज बादशाह कह रहा है आप बाहर आके ते दर्शन दिओ, महाराज दर्शन दिओ, हाँ जी। एकल सिमरहे सिरजन हारे, हम जब के इस दुर्ग प्रवेशे, आखो वाहे गुरु वाहे गुरु। पूरन गुरु गुणन के मंदर, गुरु कहो यह थान सुखारे। सच्चे पातशाह महाराज कहण लगे भाई तेरी गल ठीक है, असी मनदे हाँ
ਵੀ ਬਾਦਸ਼ਾਹ ਸਾਨੂੰ ਬਾਹਰ ਆਉਣ ਦੀ ਬੇਨਤੀ ਕਰ ਰਿਹਾ, ਪਰ ਬਾਦਸ਼ਾਹ ਨੂੰ ਆਖੋ ਅਸੀਂ ਕਿਲੇ ਵਿੱਚ ਸੌਖੇ ਹਾਂ ਕਹਿਣ ਲੱਗੇ। ਕਿਉਂ? ਏਕਲ ਸਿਮਰਹਿ ਸਿਰਜਣਹਾਰੇ, ਇੱਥੇ ਬੈਠ ਕੇ ਇਕੱਲੇ ਬੈਠ ਕੇ ਅਸੀਂ ਰੱਬ ਦਾ ਨਾਮ ਜਪਣ ਨਹੀਂ ਕਹਿਣ ਲੱਗੇ, ਪਰਮੇਸ਼ਰ ਦੀ ਯਾਦ ਵਿੱਚ ਜੁੜੇ ਹਾਂ। ਸਾਧ ਸੰਗਤ ਜੀ, ਜਿਹੜੇ ਸਾਧੂ ਮਹਾਤਮਾ ਹੁੰਦੇ ਆ ਨਾ, ਇਹਨਾਂ ਨੂੰ ਇਕਾਂਤ ਥਾਂ ਉੱਤੇ ਬੈਠਣਾ ਬਹੁਤ ਪਸੰਦ ਹੈ ਜੀ। ਇਕਾਂਤ ਥਾਂ ਉੱਤੇ ਬੈਠਣਾ ਪਸੰਦ ਹੈ ਜਿੱਥੇ ਬੈਠ ਕੇ ਉਹ ਰੱਬ ਦੀ ਬੰਦਗੀ ਕਰ ਸਕਣ ਜੀ। ਕਿਉਂ? ਆਮ ਦੁਨੀਆਂ ਨੇ ਆਉਣਾ ਹੈ, ਜਾਣਾ ਹੈ, ਮਿਲਣਾ ਹੈ, ਗੱਲਾਂ ਕਰਨੀਆਂ, ਅਤੇ ਰੱਬ ਦੇ ਪਿਆਰਿਆਂ ਨੂੰ ਬੰਦਗੀ ਕਰਨ ਵਿੱਚ ਵਿਘਨ ਪੈਦਾ ਹੁੰਦਾ ਹੈ ਜੀ। ਇਸ ਕਰਕੇ ਮਹਾਰਾਜ ਕਹਿਣ ਲੱਗੇ ਵੀ ਸਾਨੂੰ ਇੱਥੇ ਆਨੰਦ ਹੈ, ਬੜੀ ਸ਼ਾਂਤੀ ਹੈ। ਹਾਂਜੀ, ਹਮ ਜਬ ਕੇ ਇਸ ਦੁਰਗ ਪ੍ਰਵੇਸ਼ੇ, ਅਸੀਂ ਜਦੋਂ ਦੇ ਇਸ ਕਿਲੇ ਦੇ ਵਿੱਚ ਪ੍ਰਵੇਸ਼ ਹੋਏ ਹਾਂ, ਨ੍ਰਿਪ ਕੈਦੀ ਸੁਖ ਪਾਏ ਵਿਸ਼ੇਸ਼ੇ, ਉਦੋਂ ਦੇ ਨਾਲੇ ਰਾਜੇ ਵੀ ਖੁਸ਼ ਨੇ ਮਹਾਰਾਜ ਕਹਿਣ ਲੱਗੇ। ਕਿਉਂ? ਮੌਤ ਤੋਂ ਬਦਤਰ ਜ਼ਿੰਦਗੀ ਹੋ ਗਈ ਸੀ ਉਹਨਾਂ ਦੀ ਜੀ, ਅਤੇ ਜਦੋਂ ਦੇ ਮਹਾਰਾਜ ਪਹੁੰਚੇ ਉਹਨਾਂ ਨੂੰ ਸੁੱਖ ਮਿਲਣ ਲੱਗ ਪਿਆ ਜੀ। ਉਹਨਾਂ ਨੂੰ ਲੰਗਰ ਮਿਲਣ ਲੱਗ ਪਿਆ ਜੀ। ਹਾਂਜੀ, ਆਪ ਸੁਖੀ ਪਰ ਕੋ ਸੁਖ ਹੋਏ, ਤੇ ਮਹਾਰਾਜ ਕਹਿਣ ਲੱਗੇ ਜਿੱਥੇ ਰਿਹਾ ਆਪ ਵੀ ਬੰਦਾ ਸੁਖੀ ਹੋਵੇ ਅਤੇ ਦੂਜਿਆਂ ਨੂੰ ਵੀ ਸੁੱਖ ਮਿਲੇ, ਉੱਥੇ ਰਹਿਣਾ ਚਾਹੀਦਾ ਹੈ। ਗੱਜ ਕੇ ਆਖੋ ਵਾਹਿਗੁਰੂ। ਅਤੇ ਜਿੱਥੇ ਰਿਹਾ ਸੰਗਤ ਜੀ, ਬੰਦਾ ਵੀ ਦੁਖੀ ਅਤੇ ਨਾਲ ਦੇ ਵੀ ਦੁਖੀ, ਉੱਥੇ ਰਹਿਣ ਦਾ ਕੀ ਫਾਇਦਾ ਹੈਗਾ ਜੀ? ਮਹਾਰਾਜ ਕਹਿੰਦੇ ਉੱਥੇ ਰਹਿਣਾ ਚਾਹੀਦਾ ਜਿੱਥੇ ਰਿਹਾ ਅਸੀਂ ਵੀ ਸੁਖੀ ਹੋਈਏ ਅਤੇ ਸਾਡੇ ਨਾਲ ਦੇ ਵੀ ਸੁਖੀ ਹੋਣ। ਹਾਂਜੀ, ਆਸ ਸ਼ੁਭ ਥਾਨ ਨਾ ਤਿਆਗੇ ਕੋਈ, ਇਹੋ ਜੀ ਜੀ ਥਾਂ ਛੱਡਣੀ ਨਹੀਂ ਚਾਹੀਦੀ ਜੀ, ਇਹੋ ਜੀ ਥਾਂ ਛੱਡਣੀ ਨਹੀਂ ਚਾਹੀਦੀ। ਹਾਂਜੀ, ਸੁਣ ਉਮਰਾਵ ਗਇਓ ਚੱਡ ਕਰਕੇ, ਮਤਲਬ ਕਿ ਮਹਾਰਾਜ ਨੇ ਉਹਨੂੰ ਜਵਾਬ ਦੇ ਦਿੱਤਾ ਜੀ, ਜਵਾਬ ਦੇ ਦਿੱਤਾ ਵੀ ਅਸੀਂ ਨਹੀਂ ਕਿਲੇ ਚੋਂ ਬਾਹਰ ਆਉਣਾ। ਗੱਜ ਕੇ ਆਖੋ ਵਾਹਿਗੁਰੂ। ਗਮਨਿਓ, ਉਹ ਸੁਣ ਕੇ ਘੋੜੇ ਤੇ ਚੜ ਗਿਆ ਜੀ। ਗਮਨਿਓ ਪੰਥ ਸੀ ਕਰਤਾ ਧਰਕੇ, ਛੇਤੀ ਦੇ ਨਾਲ ਉਹ ਹਾਕਮ ਜਿਹੜਾ ਉਹ ਜਹਾਂਗੀਰ ਕੋਲ ਪਹੁੰਚ ਗਿਆ। ਹਾਂਜੀ, ਜਾਏ ਸ਼ਾਹੋ ਕੇ ਸਾਥ ਸੁਣਾਈ, ਜਾ ਕੇ ਬਾਦਸ਼ਾਹ ਨੂੰ ਇਹ ਕਹਿਣ ਲੱਗਾ, ਕਹੇ ਇਹਾਂ ਹਮ ਰਹੇ ਹਰ ਖਾਈ। ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਕਹਿੰਦਾ ਬਾਦਸ਼ਾਹ, ਗੁਰੂ ਸਾਹਿਬ ਕਹਿ ਰਹੇ ਆ ਅਸੀਂ ਸੁਖੀ ਹੈ, ਜਿੱਥੇ ਹੈਗੇ ਹਾਂ ਉੱਥੇ ਆਨੰਦ ਵਿੱਚ ਹਾਂ। ਹਾਂਜੀ, ਕੈਦੀ ਸਗਰੇ ਸੁਖ ਕੋ ਪਾਵੇ, ਨਾਲੇ ਨਹੀਂ ਕੋਈ ਗੱਲ ਨਹੀਂ, ਨਾਲੇ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਿਵਾਜ ਕਹਿ ਰਹੇ ਨੇ ਵੀ ਅਸੀਂ ਵੀ ਸੁਖੀ ਹੈ ਅਤੇ ਰਾਗੀ ਵੀ ਸੁਖੀ, ਵਾਹਿਗੁਰੂ ਨਾਲ ਦੇ ਸਾਥੀ ਵੀ ਸੁਖੀ ਹਨ, ਸਾਡੇ ਰਾਜੇ ਵੀ ਸੁਖੀ ਹਨ ਸਾਰੇ। ਹਾਂਜੀ, ਕਿਮ ਇਹ ਥਾਨ ਤਿਆਗ ਹਮ ਜਾਵੇ, ਇਸ ਕਰਕੇ ਅਸੀਂ ਇਹ ਜਿਹੜੀ ਜਗ੍ਹਾ ਉਹ ਛੱਡ ਕੇ ਨਹੀਂ ਜਾਣੀ। ਹਾਂਜੀ, ਸੁਣ ਬਿਸਮਿਓ ਚਿਤ ਮਹਿ ਬਹੁ ਸ਼ਾਹੂ, ਗੱਜ ਕੇ ਆਖੋ ਵਾਹਿਗੁਰੂ। ਹੁਣ ਬਾਦਸ਼ਾਹ ਤੇ ਸ਼ੇਰਾਂ ਤੋਂ ਡਰਦਾ ਜੀ, ਉਹਨੂੰ ਤੇ ਇਹ ਹੈ ਵੀ ਮਹਾਰਾਜ ਸੱਚੇ ਪਾਤਸ਼ਾਹ ਛੇਤੀ ਨਾਲ ਬਾਹਰ ਆ ਜਾਣ, ਅਤੇ ਬਾਹਰ ਆ ਜਾਣ ਅਤੇ ਸ਼ੇਰ ਮੈਨੂੰ ਤੰਗ ਨਾ ਕਰਨ ਜੀ। ਉਹ ਜਦੋਂ ਬਾਦਸ਼ਾਹ ਨੇ ਸੁਣਿਆ ਨਾ ਜੀ, ਬਾਦਸ਼ਾਹ ਬੜਾ ਤੰਗ ਹੋਇਆ ਜੀ। ਹਾਂਜੀ, ਕਿਸ ਕਾਰਨ ਤੇ ਆਏ ਨਾ ਪਾਹੂ, ਉਹ ਕਹਿੰਦਾ ਨਹੀਂ ਨਹੀਂ ਨਹੀਂ, ਗੁਰੂ ਜੀ ਦੀ ਅਜ਼ਮਤ ਨੂੰ ਜਾਣ ਗਿਆ ਨਾ, ਉਹ ਕਹਿੰਦਾ ਜ਼ਰੂਰ ਕੋਈ ਗੱਲ ਹੈਗੀ ਹੈ, ਸੱਚੇ ਪਾਤਸ਼ਾਹ ਜੀ ਨੂੰ ਪਤਾ ਲੱਗ ਗਿਆ, ਕੋਈ ਵਿਚਲੀ ਗੱਲ ਹੋਰ ਹੈਗੀ ਹੈ। ਹਾਂਜੀ, ਕਰੀ ਹਾ ਕਾਰਨ ਇੱਛਾ ਜਬ ਤੇ, ਨਿਸਮਹਿ ਤ੍ਰਾਸ ਨਾ ਉਪਜਿਓ ਤਬ ਤੇ, ਵੀ ਮੈਂ ਮਹਾਰਾਜ ਨੂੰ ਛੱਡਣ ਦਾ ਜਿਹੜਾ ਫੁਰਨਾ, ਕਿਲੇ ਚੋਂ ਬਾਹਰ ਕੱਢਣ ਦਾ ਫੁਰਨਾ, ਇਸ ਕਰਕੇ ਬਣਾਇਆ ਵੀ ਮੈਨੂੰ ਰਾਤ ਨੂੰ ਡਰ ਨਾ ਲੱਗੇ, ਸ਼ੇਰ ਮੈਨੂੰ ਨਾ ਸਤਾਉਣ,
मैं प्यार करके तो गुरु साहब नू नहीं ना कह रहा भी बहर आ जाओ, मैं तो डरदिया मारिया महाराज नू कह रहा भी सच्चे पातशाह तुही बहर आ जाओ, गज के आखो वाहिगुरु तुही बहर आ जाओ। तो मैं मेरी ये गल महाराज जाणगे भी बादशाह प्यार नाल नहीं कह रहा, चेता रखियो प्यार नाल गुरु साहब कोलों जो मर्जी कराई चलो जी। तो जे प्यार नहीं है ना तो बहुत कुछ वधिया वधिया पदार्थ भी गुरु साहब अगे लई फिरो, महाराज अंगीकार नहीं करते जी। हाँ जी, कै गुर मेरो कूर बेचारा, गज के आखो वाहिगुरु। ओ कह रहा भी महाराज सच्चे पातशाह ने मेरे अंदर दा जेड़ा झूठ है ना वो फड़ लिया। क्यों? हाकम तो कहिंदा सी महाराज तुहानू प्यार ना याद कर रहा, पर महाराज जान गए भी मैं झूठ बोल रहा। हाँ जी, यां ते नह आवन मत तारा, गज के आखो वाहिगुरु। इस करके गुरु साहब आ नहीं रहे जी। हाँ जी, अपर सबब क्या नह इत आए, हाँ जी, जिन्हो प्राण मम निसा बचाए। होर कोई सबब जेड़ा है वो नहीं हो सकता, अपर सबब क्या नह नहत आए। महाराज ते बार आना चाहणगे पर मैं ही झूठियां बेनतियां कर रहा, जिरे करके गुरु साहब महाराज बार नहीं आ रहे। हाँ जी, चितवत रहे हो कितक चिर काला, पर महाराज ना बार आउण एदा जहांगीर नू नुकसान बड़ा है जी। वो अपने कमरे च बैठा कुछ समा सोचदा रहा भी हुण मैं की करा। हाँ जी, शेर त्रास ते त्रस्त बिसाला, आखो वाहेगुरु वाहेगुरु, फिर आखो वाहेगुरु। उतरों शामा पैन वालियां हो गई जी, ते जदों शामा पैन वालियां हो गई ते बादशाह नू शेरां दा डर शुरू हो गया जी आना, भी महाराज सच्चे पातशाह ते आए नहीं बार ते शेर जरूर आ जाने। हाँ जी, जेकर गुरु प्रसिद्ध न होए, कबहू निसा मह कावहे सोए। ते जे महाराज खुश हो के किले विचो बार ना आए ते शेरां ने मैनू खा जाना, अज नहीं उन्होंने मैनू छड़ना। देख लो बंदा किन्ना फस जांदा जे, गज के आखो वाहिगुरु। पहला उन्होंने मगर लगा सीगा जी, हुण शेर तंग करदे भी बाहर कट, गुरु साहब कहिंदे मैं आउणा नहीं है। हाँ जी, करत विचार दे फुर आई, करदियां करदियां विचार ना ओनू एक होर फुरना आया जी। हाँ जी, खां वजीर तिन सिख सदाई, भी अपने को महाराज का एक सिख हैगा वजीर खान। हाँ जी, सो तिन के सुभाव कहो जान है, वो महाराज दे सुभाव नू जानदा है। वजीर खान गुरु साहब नू बाहर लैके आ सकदा है, ए ओही वजीर खान जी जिहदा सुखमणी साहब सुन के दुख दूर होया सीगा जी। हाँ जी, मम डिग कीरत गुरन बखान है, मम डिग कीरत गुरन बखान है। वो सोचदा है बादशाह भी वजीर खां बड़ा सियाणा है, चेता रखियो सियाणा बंदा वड्डे वड्डे मसले हल कर देंदा जी। सियाणा बंदा वड्डे वड्डे मसले हल कर देंदा जी, वड्डे वड्डे जी। वो सोचण लगा भी ये महाराज सच्चे पातशाह नू वजीर खां बाहर लैके आ सकदा है, होर कोई ते नहीं लिया सकदा। हाँ जी, ल्याए सुदासर ते सो मिलाए, क्यों? अमृतसर तो ही महाराज ने आना नहीं सीगा, अमृतसर तो वजीर खां महाराज नू लैके आया दिल्ली। हाँ जी, अपर लोग नित चुगली लाए, बाकी ते चुगली लाउणा रही सन भी महाराज ने नहीं आना, महाराज ने नहीं आना, पर वजीर खां बड़ा सियाणा महाराज नू लै आया।
ਹਾਂਜੀ ਇਮ ਵਿਚਾਰ ਨਿਜ ਨਿਕਟ ਹਕਾਰਾ ਗੱਜ ਕੇ ਆਖੋ ਵਾਹਿਗੁਰੂ ਇਹ ਮਨ ਚ ਸੋਚ ਕੇ ਵਜ਼ੀਰ ਖਾਨ ਨੂੰ ਜਹਾਂਗੀਰ ਨੇ ਆਪਣੇ ਕੋਲ ਸੱਦਿਆ ਹੋਏ ਏਕਲ ਤੇ ਸਾਥ ਉਚਾਰਾ ਸਮਝ ਆ ਗਈ ਸੀ ਜਹਾਂਗੀਰ ਨੂੰ ਵੀ ਮੇਰੇ ਨਾਲ ਦੇ ਬੰਦੇ ਕੰਮ ਖਰਾਬ ਕਰਦੇ ਹੈ ਚੇਤਾ ਰੱਖਿਓ ਕਈ ਵਾਰੀ ਨਾਲ ਦੇ ਸਾਥੀ ਜਿਹੜੇ ਹੁੰਦੇ ਆ ਨਾ ਬੰਦੇ ਨੂੰ ਬਹੁਤ ਉੱਚਾ ਲੈ ਜਾਂਦੇ ਆ ਜੀ ਤੇ ਕਈ ਵਾਰੀ ਨਾਲ ਦੇ ਸਾਥੀ ਉੱਚੇ ਹੋਏ ਬੰਦੇ ਨੂੰ ਹੇਠਾਂ ਵੀ ਸੁੱਟ ਦਿੰਦੇ ਆ ਜੀ ਭਾਈ ਗੁਰਦਾਸ ਜੀ ਲਿਖਦੇ ਕਹਿੰਦੇ ਕਾਹੂ ਕੀ ਸੰਗਤ ਮਿਲ ਜੀਵਨ ਮੁਕਤ ਹੋਤ ਕਿਸੇ ਦੀ ਸੰਗਤ ਮਿਲਿਆ ਬੰਦਾ ਜੀਵਨ ਮੁਕਤ ਹੋ ਜਾਂਦਾ ਹੈ ਤੇ ਪਿਆਰਿਓ ਕਾਹੂ ਕੀ ਸੰਗਤ ਮਿਲ ਜਮਪੁਰ ਜਾਤ ਹੈ ਕਿਸੇ ਦੀ ਸੰਗਤ ਮਿਲਿਆ ਬੰਦਾ ਜਮਾਂ ਦੀ ਪੂਰੀ 'ਚ ਚੱਲ ਜਾਂਦਾ ਜੀ ਗੱਜ ਕੇ ਆਖੋ ਵਾਹਿਗੁਰੂ ਫਿਰ ਆਖੋ ਵਾਹਿਗੁਰੂ ਹਿੰਦੂ ਧਰਮ ਹੋਵੇ ਸਿੱਖ ਧਰਮ ਹੋਵੇ ਤੇ ਮੁਸਲਮਾਨ ਧਰਮ ਹੋਵੇ ਮੇਰੇ ਖਿਆਲ ਨਾਲ ਇਹ ਤਿੰਨ ਧਰਮਾਂ ਦੇ ਬੰਦੇ ਜਿਹੜੇ ਆ ਨਾ ਉਹ ਪ੍ਰਹਿਲਾਦ ਜੀ ਦਾ ਨਾਮ ਜਾਣਦੇ ਹੈ ਜੀ ਭਗਤ ਪ੍ਰਹਿਲਾਦ ਜੀ ਨੂੰ ਜਾਣਦੇ ਹੈ ਕਿਵੇਂ ਰੱਬ ਨੇ ਭਗਤ ਪ੍ਰਹਿਲਾਦ ਜੀ ਦੀ ਇੱਜ਼ਤ ਰੱਖੀ ਜੀ ਹਰਨਾਕਸ਼ ਦੁਸ਼ਟ ਹਰ ਮਾਰਿਆ ਹਰਨਾਕਸ਼ ਦਾ ਢਿੱਡ ਹੀ ਪਾੜ ਦਿੱਤਾ ਸੀ ਵਾਹਿਗੁਰੂ ਜੀ ਨੇ ਜੀ ਨਰਸਿੰਘ ਦਾ ਰੂਪ ਧਾਰ ਕੇ ਏਡਾ ਉੱਚਾ ਭਗਤ ਤੇ ਭਗਤ ਪ੍ਰਹਿਲਾਦ ਜੀ ਨੂੰ ਨਾ ਮਾੜੀ ਸੰਗਤ ਹੋ ਗਈ ਜੀ ਧਿਆਨ ਨਾਲ ਸੁਣਿਓ ਆਖੋ ਵਾਹਿਗੁਰੂ ਪ੍ਰਹਿਲਾਦ ਜੀ ਨੂੰ ਮਾੜੀ ਸੰਗਤ ਹੋ ਗਈ ਜੀ ਉਹ ਮਾੜੀ ਸੰਗਤ ਵੇਲੇ ਪਤਾ ਕੀ ਕਹਿੰਦੇ ਕਹਿੰਦੇ ਪ੍ਰਹਿਲਾਦ ਤੂੰ ਰੱਬ ਦੇ ਗੁਣ ਬੜੇ ਗਾਉਂਦਾ ਤੇ ਤੈਨੂੰ ਇੰਨਾ ਨਹੀਂ ਪਤਾ ਵੀ ਉਸੇ ਰੱਬ ਨੇ ਤੇਰੇ ਪਿਓ ਨੂੰ ਮਾਰ ਦਿੱਤਾ ਉਹ ਇੱਕ ਦਿਨ ਦੋ ਦਿਨ ਤਿੰਨ ਦਿਨ ਕਰਦਿਆਂ ਕਰਦਿਆਂ ਭਗਤ ਪ੍ਰਹਿਲਾਦ ਜੀ ਦੀ ਰੱਬ ਨਾਲ ਦੁਬਧਾ ਹੋ ਗਈ ਜੀ ਦੁਬਧਾ ਪੈਦਾ ਕਰਦੀ ਜੀ ਤੇ ਭਗਤ ਪ੍ਰਹਿਲਾਦ ਜੀ ਨੇ ਫੌਜਾਂ ਇਕੱਠੀਆਂ ਕੀਤੀਆਂ ਤੇ ਰੱਬ ਨਾਲ ਜੰਗ ਕਰਨ ਲਈ ਤੁਰ ਪਏ ਜੀ ਰੱਬ ਨੇ ਵੇਖਿਆ ਮੇਰਾ ਭਗਤ ਹੈ ਤੇ ਮੇਰੇ ਨਾਲ ਹੀ ਜੰਗ ਕਰਨ ਵਾਸਤੇ ਆ ਗਿਆ ਮਾੜੀ ਸੰਗਤ ਮੇਰਾ ਭਗਤ ਤੇ ਮੇਰੇ ਨਾਲ ਹੀ ਜੰਗ ਕਰਨ ਵਾਸਤੇ ਆ ਰਿਹਾ ਰੱਬ ਨੇ ਨਾ ਇੱਕ ਬਜ਼ੁਰਗ ਦਾ ਰੂਪ ਬਣਾਇਆ ਬਜ਼ੁਰਗ ਦਾ ਤੇ ਬਜ਼ੁਰਗ ਦਾ ਰੂਪ ਬਣਾ ਕੇ ਰੱਬ ਪਰਮੇਸ਼ਰ ਨੇ ਜਿਸ ਰਸਤੇ 'ਚੋਂ ਪ੍ਰਹਿਲਾਦ ਨੇ ਲੰਘਣਾ ਸੀ ਨਾ ਉਸ ਰਸਤੇ 'ਚ ਖਲੋ ਗਏ ਜੀ ਹੱਥ 'ਚ ਸੋਟੀ ਫੜ ਲਈ ਜੀ ਤੇ ਪ੍ਰਹਿਲਾਦ ਜੀ ਕਹਿਣ ਵੀ ਬਜ਼ੁਰਗਾ ਪਰਾਂ ਹੋ ਜਾ ਪਰਮੇਸ਼ਰ ਜੀ ਕਹਿੰਦੇ ਕਿੱਧਰ ਚੱਲਣਾ ਪ੍ਰਹਿਲਾਦ ਕਹਿਣ ਲੱਗਾ ਰੱਬ ਨੇ ਮੇਰਾ ਪਿਓ ਮਾਰਿਆ ਮੈਂ ਬਦਲਾ ਲੈਣ ਵਾਸਤੇ ਚੱਲਾਂ ਉਹ ਬਜ਼ੁਰਗ ਪਤਾ ਕੀ ਕਹਿੰਦਾ ਕਹਿੰਦਾ ਮੈਂ ਵੀ ਲੈਣਾ ਰੱਬ ਨਾਲ ਬਦਲਾ ਮੈਂ ਵੀ ਤੇਰੇ ਨਾਲ ਚੱਲਦਾ ਕਹਿੰਦਾ ਠੀਕ ਹੈ ਤੁਰਨ ਲੱਗੇ ਤੇ ਹੱਥ 'ਚ ਬਜ਼ੁਰਗ ਨੇ ਜਿਹੜੀ ਸੋਟੀ ਫੜੀ ਨਾ ਖੁੰਡੀ ਉਹ ਜਾਣ ਕੇ ਹੀ ਛੱਡਤੀ ਜੀ ਕਹਿੰਦੇ ਪ੍ਰਹਿਲਾਦ ਮੈਂ ਬਜ਼ੁਰਗ ਬੜਾ ਆ ਮੇਰੀ ਸੋਟੀ ਚੁੱਕ ਦੇ ਪ੍ਰਹਿਲਾਦ ਦੀ ਸੋਟੀ ਚੁੱਕਣ ਲੱਗੇ ਜੀ ਜਦੋਂ ਸੋਟੀ ਚੁੱਕਣ ਲੱਗੇ ਨਾ ਸਾਰਾ ਜ਼ੋਰ ਲਾ ਲਿਆ ਇੱਥੋਂ ਤੱਕ ਹੁਣ ਤੱਕ ਦੀ ਜਿੰਨੀ ਬੰਦਗੀ ਸੀ ਨਾ ਸਾਰੀ ਬੰਦਗੀ ਦਾ ਵੀ ਜ਼ੋਰ ਲਾ ਲਿਆ ਸੋਟੀ ਚੁੱਕਣ ਦੀ ਗੱਲ ਤੇ ਦੂਰ ਸੋਟੀ ਹਿੱਲੀ ਵੀ ਨਹੀਂ ਜੀ ਪ੍ਰਹਿਲਾਦ ਜੀ ਬੜੇ ਹੈਰਾਨ ਹੋਣ ਤੇ ਬਜ਼ੁਰਗ ਕਹਿੰਦਾ ਚੱਲ ਭੱਜ ਆ ਇੱਥੋਂ ਕਹਿੰਦਾ ਰੱਬ ਨਾਲ ਲੜਨਾ ਇਹਨੇ ਰੱਬ ਨਾਲ ਲੜਨਾ ਮੇਰੀ ਸੋਟੀ ਤੇ ਹਿਲਾਈ ਨਹੀਂ ਗਈ
ਤੇ ਪ੍ਰਹਲਾਦ ਜੀ ਕਹਿੰਦੇ ਵੀ ਤੂੰ ਹੈ ਕੌਣ ਹੈ? ਤੇ ਰੱਬ ਜੀ ਕਹਿਣ ਲੱਗੇ ਮੈਂ ਉਹੀ ਰੱਬ ਹਾਂ ਜਿਹਦੇ ਨਾਲ ਤੂੰ ਲੜਨ ਚੱਲਾ ਸਾਂ। ਕਹਿਣ ਲੱਗੇ ਤੂੰ ਮੇਰੇ ਨਾਲ ਕੀ ਲੜ ਲੈਣਾ, ਤੂੰ ਤੇ ਮੇਰੀ ਸੋਟੀ ਨਹੀਂ ਹਿਲਾ ਸਕਿਆ, ਲੜੇਗਾ ਕੀ? ਤੇ ਭਗਤ ਪ੍ਰਹਿਲਾਦ ਜੀ ਨੇ ਪਰਮੇਸ਼ਰ ਦੇ ਚਰਨਾਂ ਤੇ ਸਿਰ ਰੱਖ ਦਿੱਤਾ ਜੀ। ਕਹਿੰਦੇ ਪਰਮੇਸ਼ਰ ਜੀ, ਇੱਕ ਤੇ ਤੁਸੀਂ ਨਰ ਸਿੰਘ ਦੇ ਰੂਪ ਚ ਦਰਸ਼ਨ ਦਿੱਤੇ, ਦੂਜਾ ਅੱਜ ਦਿੱਤੇ, ਇਸ ਕਰਕੇ ਮਾੜੀ ਸੰਗਤ ਬੜੇ ਬੜੇ ਚੰਗਿਆਂ ਬੰਦਿਆਂ ਨੂੰ ਵੀ ਵਿਗਾੜ ਦਿੰਦੀ ਹੈ। ਗੱਜ ਕੇ ਆਖੋ ਵਾਹਿਗੁਰੂ ਮਹਾਰਾਜ। ਅੱਗੇ ਅਰਦਾਸ ਹੀ ਕਰਨੀ ਚਾਹੀਦੀ ਹੈ, ਸੱਚੇ ਪਾਤਸ਼ਾਹ ਸਾਡੇ ਤੇ ਮਿਹਰ ਕਰੋ, ਆਪਣੇ ਪਿਆਰਿਆਂ ਦੀ ਸੰਗਤ ਚ ਰੱਖੋ। ਅਰਦਾਸ ਕਰਦੇ ਨਾ, ਸਹੀ ਸੰਤ ਪਿਆਰੇ ਮੇਲ, ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚੇਤੇ ਆਵੇ। ਭਗਤ ਜੀ, ਭਗਤ ਪ੍ਰਹਿਲਾਦ, ਵਾਹਿਗੁਰੂ, ਭਗਤ ਪ੍ਰਹਿਲਾਦ ਜੀ ਬੜੀ ਵੱਡੀ ਉਦਾਹਰਣ ਨੇ ਜੀ। ਜਹਾਂਗੀਰ ਇਹ ਮਹਿਸੂਸ ਕਰਦਾ ਹੈ ਵੀ ਮੇਰੇ ਨਾਲ ਦੇ ਬੰਦੇ ਚੁਗਲੀਆਂ ਲਾਉਂਦੇ ਰਹਿੰਦੇ ਗੁਰੂ ਜੀ ਦੀਆਂ। ਇੱਕ ਵਜ਼ੀਰ ਖਾਂ ਹੈਗਾ ਜਿਹੜਾ ਮੈਨੂੰ ਮਹਾਰਾਜ ਦਾ ਜਸ ਸੁਣਾਉਂਦਾ ਹੈ। ਹਾਂਜੀ, ਨਿਸ ਸ਼ੇਰਨ ਪ੍ਰਸੰਗ ਸੁਣਾਏ, ਕਰੇ ਹਕਾਰਨ ਗੁਰਨਿਹ ਆਏ। ਵਜ਼ੀਰ ਖਾਂ ਨੂੰ ਸੱਦਿਆ, ਵਜ਼ੀਰ ਖਾਂ ਕਹਿੰਦਾ ਦੱਸੋ ਬਾਦਸ਼ਾਹ। ਕਹਿੰਦਾ ਦੱਸਣਾ ਕੀ ਹੈ, ਰਾਤ ਸ਼ੇਰ ਤੰਗ ਕਰਦੇ ਹੀ ਮੈਨੂੰ, ਸੌਣ ਨਹੀਂ ਦਿੰਦੇ, ਛਾਤੀ 'ਤੇ ਚੜ੍ਹ ਜਾਂਦੇ ਹੈ। ਇਹ ਸ਼ੇਰ ਆਉਣੇ ਉਦੋਂ ਬੰਦ ਹੋਣੇ ਹੈ ਜਦੋਂ ਗੁਰੂ ਹਰਗੋਬਿੰਦ ਸਾਹਿਬ ਗਵਾਲੀਅਰ ਦੇ ਕਿਲੇ 'ਚੋਂ ਬਾਹਰ ਆਉਣਗੇ। ਅਤੇ ਮੈਂ ਇੱਕ ਬੰਦਾ ਭੇਜਿਆ ਸੀ ਗੁਰੂ ਹਰਗੋਬਿੰਦ ਸਾਹਿਬ ਕੋਲ, ਪਰ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਹੈ ਵੀ ਮੈਂ ਬਾਹਰ ਨਹੀਂ ਆਉਣਾ ਕਿਲੇ 'ਚੋਂ। ਹਾਂਜੀ, ਤੂੰ ਅਬ ਜਾਹੋ ਮਿਲਾਵ ਹੋ ਆਨ। ਅਤੇ ਵਜ਼ੀਰ ਖਾਂ, ਗੁਰੂ ਹਰਗੋਬਿੰਦ ਸਾਹਿਬ ਨੂੰ ਜੇ ਕੋਈ ਕਿਲੇ ਵਿੱਚੋਂ ਬਾਹਰ ਲਿਆ ਸਕਦਾ ਤਾਂ ਉਹ ਤੂੰ ਲਿਆ ਸਕਦਾ। ਗੱਜ ਕੇ ਆਖੋ ਵਾਹਿਗੁਰੂ। ਮੈਂ ਉਸ ਦਿਨ ਵੀ ਬੇਨਤੀ ਕੀਤੀ ਸੀ ਸਾਧ ਸੰਗਤ ਜੀ, ਸਤਿਗੁਰੂ ਜੀ ਨੂੰ ਕੋਈ ਵੀ ਇਹ ਨਹੀਂ ਕਹਿ ਸਕਦਾ ਵੀ ਕੈਦ ਕੀਤਾ ਹੈ। ਕੈਦੀ ਤਾਂ ਛੁੱਟਣ ਨੂੰ ਤਿਆਰ ਹੁੰਦਾ, ਅਤੇ ਬਾਦਸ਼ਾਹ ਤਰਲੇ ਲੈ ਰਿਹਾ ਅਤੇ ਗੁਰੂ ਹਰਗੋਬਿੰਦ ਸਾਹਿਬ ਬਾਹਰ ਨਹੀਂ ਆ ਰਹੇ। ਵਜ਼ੀਰ ਖਾਂ ਨੂੰ ਕਹਿਣ ਲੱਗਾ ਤੂੰ ਹੈ ਜਿਹੜਾ ਮਹਾਰਾਜ ਨੂੰ ਬਾਹਰ ਲੈ ਕੇ ਆ ਸਕਦਾ। ਹਾਂਜੀ, ਕਹਿ ਸਭ ਬਾਕਨ ਪ੍ਰਥਮ ਸਮਾਨ। ਮਹਾਰਾਜ ਗਰੀਬ ਨਵਾਜ ਨੂੰ ਪਹਿਲਾਂ ਵਾਂਗੂ ਸੋਹਣੀਆਂ ਸੋਹਣੀਆਂ ਗੱਲਾਂ ਕਰਕੇ ਬਾਹਰ ਲੈ ਕੇ ਆ। ਖਾਂ ਵਜ਼ੀਰ ਕਰਜੋਰ ਸੁਣਾਈ, ਗੁਰਦੋਖੀ ਸਭ ਵਿਆਦ ਉਠਾਈ। ਗੱਜ ਕੇ ਆਖੋ ਵਾਹਿਗੁਰੂ। ਤੇ ਵਜ਼ੀਰ ਖਾਂ ਨੇ ਫਿਰ ਲਿਹਾਜ਼ ਨਹੀਂ ਕੀਤਾ ਵੀ ਉਹ ਬਾਦਸ਼ਾਹ ਹੈ ਜੀ ਜਹਾਂਗੀਰ। ਵਜ਼ੀਰ ਖਾਂ ਨੇ ਸਿੱਧੀ ਗੱਲ ਆਖੀ ਜੀ, ਕਹਿੰਦਾ ਬਾਦਸ਼ਾਹ ਇੱਥੋਂ ਤੱਕ ਗੱਲ ਨਹੀਂ ਸੀ ਪਹੁੰਚਣੀ, ਸ਼ੇਰਾਂ ਨੇ ਤੁਹਾਨੂੰ ਤੰਗ ਨਹੀਂ ਸੀ ਕਰਨਾ, ਪਰ ਇਹ ਸਭ ਕੁਝ ਤੁਹਾਡੇ ਸੰਗੀਆਂ ਕਰਕੇ ਹੋਇਆ ਹੈ। ਜਿਹੜੇ ਗੁਰੂ ਸਾਹਿਬ ਦੇ ਦੁਖੀ ਹੈ ਨਾ, ਉਹ ਤੁਹਾਡੇ ਮਿੱਤਰ ਨੇ, ਜੋ ਤੁਹਾਨੂੰ ਕਹਿੰਦੇ ਆ ਤੁਸੀਂ ਉਵੇਂ ਕਰਦੇ ਹੋ। ਹਾਂਜੀ, ਦੀਰਗ ਪੀਰਨ ਕੇ ਗੁਰ ਪੀਰ। ਤੁਹਾਨੂੰ ਸਮਝਣਾ ਚਾਹੀਦਾ ਵੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਬਹੁਤ ਵੱਡੇ ਪੀਰ ਹਨ। ਹਾਂਜੀ, ਅਜਰ ਜਰਨ ਧਰ ਤੀਰ ਪੀਰ। ਗੱਜ ਕੇ ਆਖੋ ਵਾਹਿਗੁਰੂ। ਉਹਨਾਂ ਵਾਂਗ ਕੋਈ ਅਜਰ ਨੂੰ ਜਰ ਨਹੀਂ ਸਕਦਾ। ਕੱਲ ਵੀ ਬੇਨਤੀ ਕੀਤੀ ਸੀ ਥੋੜ੍ਹੀ ਜੀ ਸ਼ਕਤੀ ਆ ਜੇ ਬੰਦੇ ਕੋਲ, ਜਰ ਨਹੀਂ ਹੁੰਦੀ ਜੀ। ਵਜ਼ੀਰ ਖਾਂ ਕਹਿਣ ਲੱਗਾ ਬੜਾ ਕੁਝ ਜਰ ਕੇ ਬੈਠੇ ਨੇ। ਹਾਂਜੀ, ਤ੍ਰਿਣ ਸਮ ਤਨ ਸਨੇਹ ਨਹਿ ਧਰੈ, ਸਹੈ ਅਵਗਿਆ ਦੁਸ਼ਟ ਜੇ ਕਰੈ। ਗੱਜ ਕੇ ਆਖੋ ਵਾਹਿਗੁਰੂ। ਤੁਹਾਡੇ ਨਾਲ ਰਹਿਣ ਵਾਲੇ ਜਿਹੜੇ ਦੁਸ਼ਟ ਬੰਦੇ ਆ ਨਾ, ਉਹ ਸਤਿਗੁਰਾਂ ਦਾ ਵਿਗਾੜਨਾ ਚਾਹੁੰਦੇ ਆ, ਪਰ ਮਹਾਰਾਜ ਗਰੀਬ ਨਵਾਜ ਤੇ ਆਪਣੇ ਸਰੀਰ ਨਾਲ ਬਿਲਕੁਲ ਪਿਆਰ ਨਹੀਂ ਕਰਦੇ, ਤੀਲੇ ਜਿੰਨਾ ਪਿਆਰ ਵੀ ਨਹੀਂ ਕਰਦੇ। ਹਾਂਜੀ,
नाहे ता तिनके बाकन संग थिरहे कौन खिन मह हुए पंग। बादशाह ए ते तू रब दी मेहर जान अपने आप ते, क्यों गुरु हरगोबिंद साहब ने अजे तक तुहानू कोई बचन नहीं किया, जे ओ बचन कह देण ना ते एक खिन विच कुझ दा कुझ हो जाए, उन्हां दे सामने कोई खलो नहीं सकता। हाँ जी, ब्रिंद सहायक कह तुम पास, गुर संग बिगरन करहे प्रकाश। गज के आखो वाहेगुरु। पर तुसी की करदे हो, तुहाडे नाल दे कई बंदे सदा तुहानू गुरु जी दे उल्ट गल्लां करदे आ, तुसी सुन के उहदा भरोसा करदे हो। हाँ जी, जे रावर निर्णय कब करो, दोष अदोषी तब उर धरो। गज के आखो बादशाह, अजे भी समा च गुरु हरगोबिंद साहब नाल बाहरों नहीं उन्हां नाल अंदरों प्यार करो कहण लगे। तुही करदे ते अपने वास्ते प्यार, अंदरों प्यार करो, सब दोषां तो रहत हो जाओगे। हाँ जी, बड़े पातशाहन पर आद, अर तुम पर गुर करहे प्रसाद। पहले पातशाह तो लै के हुण तक गुरु साहब तुहाडे ते खुश रहे, ते बादशाह तुहाडे ते ते गुरु हरगोबिंद साहब बहुते खुश ने, तुहानू प्रसाद दिता आप। हाँ जी, प्रथम भए बापर चवगता, श्री नानक तिन को बर दिता। आखो वाहेगुरु वाहेगुरु। कई बारी ना बंदा अपना पिछोकड़ भुल जांदा है, ते फिर कोई एहो जिहा होना चाहीदा है जिहड़ा ओनू ओहदा पिछोकड़ चेता करा दे भी तू है की सैं। वजीर खां ने चेता कराया, कहन लगा जी तुहाडा पहला बादशाह बाबर आया इत्थे, ते बाबर नूं गुरु नानक साहब ने वर दिता सीगा। हाँ जी, अजमत पिख कर भंग चढ़ाई, हाँ पुस्तन की पतशाहत पाई। गज के आखो वाहेगुरु। गुरु नानक देव साहब जी ने तुहाडे ते मेहर कीती, तुहाडियां पुस्तां नूं राज भाग बख्शिश कीता जी, पुस्तां नूं राज भाग बख्शिश कीता। हाँ जी, बहुर हुमाओ शाहो परबीन, शीन सलेम शाह शितलीन। फिर समा आया, हिमायू आया, बाबर तो बाद हिमायू आया, ते हिमायू दा राज भाग शेर शाह सूरी ने खो लिया सीगा। हाँ जी, चलो वलायत मग तिस गयो। हारिया होया तुहाडा वड्डा वडेरा हिमायू, वलायत जा रहा सीगा। हाँ जी, श्री गुरु अंगद जिस थल पयो, ते रस्ते विच खडूर साहब रुक गया, जिथे गुरु अंगद देव महाराज सच्चे पातशाह बैठे सन। हाँ जी, श्री नानक गादी पर थिरे, ग्राम खडूर बास को करे। गुरु नानक देव जी ने बादशाह उन्हां नूं अपनी गद्दी ते बिठाया सी, ते तुहाडा वडेरा रस्ते विच उधर रुक गया। हाँ जी, बरहित गयो रहयो टिग खरयो, कितिक काल बित्यो थक परयो। गज के आखो वाहेगुरु। ते तुहाडा ही वड्डा वडेरा गुरु अंगद देव जी दे दरवाजे च खलोता रहा लम्मा समा, ते जदों खलोता खलोता थक गया। हाँ जी, गुरु बारिकन संग रच रहे, ते महाराज बालकां दे नाल गुरमुखी पढ़ रहे सन। हाँ जी, पातशाह संग नह किछ कहे, ते तुहाडे वड्डे वडेरे वल वेखिया भी नहीं सी महाराज ने, हिमायू खलोता रहा, महाराज ने वेखिया तक नहीं जी उहदे वल जी। हाँ जी, उर शरदा परखण के हेत, नह बोले गुर कृपा निकेत। क्यों महाराज, तुहाडे वड्डे वडेरे दी शरदा वेखणी चाहुंदे सीगे,
ਸ਼ਰਧਾ ਵੇਖਣ ਵਾਸਤੇ ਬੋਲੇ ਨੀ, ਗੱਜ ਕੇ ਆਖੋ ਵਾਹਿਗੁਰੂ ਵੀ ਕਿੰਨਾ ਕੁ ਸਿਦਕ ਹੈਗਾ, ਕਿੰਨੀ ਕੁ ਇਹਦੇ 'ਚ ਸ਼ਰਧਾ ਹੈਗੀ ਹੈ। ਹਾਂਜੀ ਸ਼ਾਹੂ ਹਿਰਦੇ ਰਿਸ ਕੋ ਉਪਜਾਈ, ਪਰ ਤੁਹਾਡੇ ਵੱਡੇ ਵਡੇਰੇ ਨੂੰ ਗੁੱਸਾ ਆ ਗਿਆ ਵੀ ਲਓ ਮਹਾਰਾਜ ਨੇ ਮੇਰੇ ਵੱਲ ਵੇਖਿਆ ਹੀ ਨਹੀਂ। ਹਾਂਜੀ ਮਮ ਦਿਸ਼ ਨਹੀਂ ਦ੍ਰਿਸ਼ਟ ਕੋ ਲਾਈ, ਕਿ ਮੇਰੇ ਵਾਲੇ ਪਾਸੇ ਦ੍ਰਿਸ਼ਟੀ ਵੀ ਨਹੀਂ ਘੁਮਾਈ, ਮੈਂ ਬਾਦਸ਼ਾਹ ਮੇਰੇ ਵੱਲ ਵੇਖਿਆ ਵੀ ਨਹੀਂ। ਹਾਂਜੀ ਨਿਕਟ ਬਿਠਾਵਨ ਕਹਿ ਸਨ ਮਾਨੈ, ਸੋ ਤੋ ਰਹਿਓ ਕਹਾਂ ਇਹ ਠਾਨੈ। ਗੱਜ ਕੇ ਆਖੋ ਵਾਹਿਗੁਰੂ ਵੀ ਤੁਹਾਡਾ ਹੀ ਵੱਡਾ ਵਡੇਰਾ ਸੋਚਦਾ ਵੀ ਮੈਨੂੰ ਲਾਗੇ ਵੀ ਨਹੀਂ ਬਿਠਾਇਆ, ਸਨਮਾਨ ਵੀ ਨਹੀਂ ਕੀਤਾ ਮੇਰਾ। ਹਾਂਜੀ ਕਰਿਓ ਹੰਕਾਰ ਨ ਜਾਨ ਹੈ ਸ਼ਾਹੂ, ਤਰਿਓ ਦਸਤ ਅਸ ਕਬਜੇ ਮਾਹੂ, ਤੇ ਤੁਹਾਡੇ ਵੱਡੇ ਵਡੇਰੇ ਹਿਮਾਯੂ ਬਾਦਸ਼ਾਹ ਨੇ ਗੁੱਸੇ ਵਿੱਚ ਆ ਕੇ ਤਲਵਾਰ ਤੇ ਹੱਥ ਪਾ ਲਿਆ ਸੀਗਾ। ਹਾਂਜੀ ਖੈਂਚ ਪ੍ਰਹਾਰੋ ਦੋਦਰ ਕਰੋ, ਤੇ ਸੋਚਦਾ ਸੀ ਵੀ ਮੈਂ ਗੁਰੂ ਦੇ ਦੋ ਟੋਟੇ ਕਰਨੇ ਹੈ। ਤੁਹਾਡਾ ਵਡੇਰਾ ਉਦੋਂ ਵੀ ਗੁੱਸੇ 'ਚ ਆ ਗਿਆ ਸੀ, ਮੈਂ ਪਹਿਲਾਂ ਬੇਨਤੀ ਕੀਤੀ ਨਾ, ਵਜ਼ੀਰ ਖਾਂ ਨੇ ਫਿਰ ਖਿੱਚ ਖਿੱਚ ਕੇ ਸੁਣਾਈਆਂ ਜੀ, ਲਿਹਾਜ਼ ਨਹੀਂ ਕੀਤਾ ਜਹਾਂਗੀਰ ਦਾ ਜੀ। ਹਾਂਜੀ ਥਿਰੋਂ ਨਾ ਪੁੰਨ ਮਾਰਗ ਚੱਲ ਪਰੋ, ਵੀ ਇਹ ਕੰਮ ਕਰਕੇ ਫਿਰ ਹੀ ਕਹਿੰਦਾ ਮੈਂ ਅੱਗੇ ਜਾਵਾਂਗਾ। ਹਾਂਜੀ ਖੜਗ ਮੁਸ਼ਟ ਸੋ ਕਰ ਲੱਗ ਰਹਿਓ, ਛੁੱਟ ਹੈ ਨਾ ਨਿਕਸਹੇ ਬਲ ਕਰ ਲਹਿਓ। ਗੱਜ ਕੇ ਆਖੋ ਵਾਹਿਗੁਰੂ, ਤੇ ਫਿਰ ਕੀ ਹੋਇਆ, ਫਿਰ ਹਿਮਾਯੂ ਦਾ ਹੱਥ ਤਲਵਾਰ ਦੀ ਮੁੱਠੀ ਦੇ ਨਾਲ ਹੀ ਚਿੰਬੜ ਗਿਆ ਸੀਗਾ, ਹਲਾਉਂਦਾ ਸੀ ਹੱਥ ਨਹੀਂ ਸੀ ਹਿਲਦਾ ਫਿਰ। ਹਾਂਜੀ ਬਹੁਰ ਬਿਨੈ ਕਰ ਚਹਿ ਬਖਸ਼ਾਵਣ, ਤੇ ਫਿਰ ਗੁਰੂ ਅੰਗਦ ਦੇਵ ਜੀ ਨੇ ਉਹਦੇ ਵੱਲ ਵੇਖਿਆ ਤੇ ਹਿਮਾਯੂ ਬੇਨਤੀ ਕਰਨ ਲੱਗਾ ਮਹਾਰਾਜ ਨੂੰ ਵੀ ਮਹਾਰਾਜ ਬਖਸ਼ ਲਓ, ਭੁੱਲ ਹੋ ਗਈ ਤੁਹਾਡੇ ਤੇ ਤਲਵਾਰ ਚਲਾਉਣ ਲੱਗਾ ਸਾਂ। ਬੋਲੇ ਸ੍ਰੀ ਅੰਗਦ ਜਸ ਪਾਵਨ, ਤੇ ਫਿਰ ਸੁਣ ਲਓ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਇਸ ਤਰ੍ਹਾਂ ਕਿਹਾ ਸੀਗਾ। ਹਾਂਜੀ ਖੜਗ ਮੁਸ਼ਟ ਪਰ ਧਰ ਕਰ ਹਾਥ, ਹਤਨ ਚਹਿਤ ਹਮ ਕੋਸ ਰਿਸ ਸਾਥ। ਮਹਾਰਾਜ ਨੇ ਕਿਹਾ ਸੀ ਵੀ ਸਾਨੂੰ ਮਾਰਨਾ ਚਾਹੁੰਦਾ ਹੈ, ਤਲਵਾਰ ਦੀ ਮੁੱਠ ਤੇ ਹੱਥ ਪਾ ਕੇ ਸਾਨੂੰ ਮਾਰਨਾ ਚਾਹੁੰਦਾ ਹੈ। ਹਾਂਜੀ ਨਹੀਂ ਸਲੇਮ ਸ਼ਾਹ ਪਰ ਕੋਪਾ, ਇਹ ਗੁੱਸਾ ਸਲੇਮ ਸ਼ਾਹ ਤੇ ਆਇਆ ਨਹੀਂ ਤੈਨੂੰ, ਸ਼ੇਰ ਸ਼ਾਹ ਸੂਰੀ ਤੇ ਆਇਆ ਨਹੀਂ ਤੈਨੂੰ। ਹਾਂਜੀ ਦੇਓ ਨਿਕਾਸ ਮਹਾਰਣ ਚੋਪਾ, ਉਹਨਾਂ ਦੇ ਮਾਰ ਮਾਰ ਕੇ ਤੈਨੂੰ ਜੰਗ ਦੇ ਮੈਦਾਨ ਚੋਂ ਬਾਹਰ ਕੱਢਤਾ ਤੇ ਫਕੀਰਾਂ ਤੇ ਆ ਕੇ ਤੂੰ ਤਲਵਾਰ ਚਲਾਉਣਾ। ਹਾਂਜੀ ਖੜਗ ਮੁਸ਼ਟ ਜੇ ਤਰਤ ਨਾ ਕਰ ਕੋ, ਅਬ ਹੀ ਲੇਤ ਰਾਜ ਬਡ ਧਰ ਕੋ। ਆਖੋ ਵਾਹਿਗੁਰੂ ਵਾਹਿਗੁਰੂ, ਬਾਦਸ਼ਾਹ ਮੈਂ ਤੁਹਾਨੂੰ ਚੇਤਾ ਕਰਾ ਦਾਂ, ਵਜ਼ੀਰ ਖਾਂ ਕਹਿੰਦਾ ਜੇ ਤੁਹਾਡਾ ਵਡੇਰਾ ਉੱਥੇ ਖਲੋਤਾ ਰਹਿੰਦਾ ਤੇ ਬੜੀਆਂ ਬਖਸ਼ਿਸ਼ਾਂ ਮਿਲਣੀਆਂ ਸੀਗੀਆਂ। ਗੁਰੂ ਅੰਗਦ ਦੇਵ ਜੀ ਨੇ ਕਿਹਾ ਫਿਰ ਹਿਮਾਯੂ ਜੇ ਤੂੰ ਗੁੱਸੇ ਵਿੱਚ ਨਾ ਆਉਂਦਾ ਤੇ ਤਲਵਾਰ ਦੀ ਮੁੱਠ ਤੇ ਨਾ ਹੱਥ ਪਾਉਂਦਾ ਸਾਨੂੰ ਮਾਰਨ ਦਾ, ਤੇ ਜਿੰਨਾ ਸਮਾਂ ਤੂੰ ਖਲੋਤਾ ਸਾਂ ਤੈਨੂੰ ਹੁਣੇ ਹੀ ਰਾਜਾ ਬਣਾ ਦੇਣਾ ਸੀਗਾ, ਪਰ ਤੂੰ ਕਾਲਾ ਪੈ ਗਿਆ। ਬੰਦਾ ਕਾਲਾ ਪੈ ਜਾਂਦਾ ਜੀ। ਹਾਂਜੀ ਤਉ ਆਸ ਧਰ ਚੱਲ ਟਿਗ ਆਵਾ, ਫਿਰ ਵੀ ਕੋਈ ਗੱਲ ਨਹੀਂ ਤੂੰ ਆਸ ਲੈ ਕੇ ਸਾਡੇ ਕੋਲ ਆਇਆ। ਹਾਂਜੀ ਗਮਨ ਹੋ ਅਬਹੇ ਵਲਾਇਤ ਥਾਵਾ, ਤੇ ਜਾ ਹੁਣ ਇੱਕ ਵਾਰੀ ਤੇ ਵਲਾਇਤ ਜਾਣਾ ਹੀ ਪਏਗਾ ਤੈਨੂੰ। ਹਾਂਜੀ ਲਸ਼ਕਰ ਬਡ ਸਕੇਲ ਚੱਲ ਆਵਹੋ, ਉੱਥੋਂ ਫੌਜਾਂ ਇਕੱਠੀਆਂ ਕਰਕੇ ਫਿਰ ਵਾਪਸ ਆ ਤੇ ਸ਼ੇਰ ਸ਼ਾਹ ਹੋਣਾ ਤੇ ਹਮਲਾ ਕਰ। ਆਪਣੋ ਰਾਜ ਨਿਸੰਸੈ ਪਾਵ, ਤੇ ਗੁਰੂ ਨਾਨਕ ਦੇਵ ਸਾਹਿਬ ਕਿਰਪਾ ਕਰਨਗੇ, ਤੂੰ ਜਿੱਤੋ ਤੇਰੀ ਜਿੱਤ ਹੋਏਗੀ ਤੇ ਤੂੰ ਫਿਰ ਰਾਜਾ ਬਣੇਗਾ। ਗੱਜ ਕੇ ਆਖੋ ਵਾਹਿਗੁਰੂ। ਬਾਦਸ਼ਾਹ ਨੂੰ ਆਖਿਆ ਵਜ਼ੀਰ ਖਾਂ ਨੇ, ਜਹਾਂਗੀਰ ਬਾਦਸ਼ਾਹ ਤੁਹਾਡਾ ਹੀ ਵਡੇਰਾ ਸੀ ਨਾ ਹਮਾਯੂ, ਉਹ ਕਹਿੰਦਾ ਹੈ ਤੇ ਸਾਡਾ ਹੀ ਸੀ। ਹਾਂਜੀ ਇਸ ਮਹਿ ਕਾਰਨ ਹੈ ਬਡ ਐਸੇ,
श्री नानक बरनफल न कैसे, हाँ जी, श्री अंगत के सुन कर बैन, बंदन कीनस लजित नैन। महाराजा जी, बादशाह जी, गुरु अंगद देव जी दे बचन सुन के हमायू शर्मसार हो गया ते अखां नीवियां कर लिया सीगिया। अज तुसी उन्हां दे ही गुरु गुरु हरगोबिंद साहब जी दे नाल वैर कमा रहे हो। हाँ जी, खड़ग मुष्ट ते छुट गा हाथ। जदों महाराज ने बचन किया ना, फिर मुठ तो हथ छुटिया सीगा, तलवार दी मुठ तो उन्हां चे चिंबड़ गया सी हथ। हाँ जी, चढ़ गमनियो तुरनता साथ। फिर हमायू अपने वलायत देश विच गया सीगा। हाँ जी, जाए वलायत लश्कर लियायो, बहर राज दिल्ली कह पायो। गज के आखो वाहेगुरु। उथों फौज लिया के मुड़ दिल्ली ते हमला कीता ते दिल्ली जीती। जहांगीर बादशाह, जे अज तुही दिल्ली ते राज कर रहे ते गुरु की कृपा करके कर रहे हो। गुरु अंगद देव जी ने मुड़ बचन कीता सीगा। हाँ जी, तिनके सुत अकबर पत शाहू। ओदा ही अगों फिर पुत्र अकबर होया कहन लगा। हाँ जी, श्री गुरु अमरदास के पाहू। ते अकबर चल के गुरु अमरदास साहब जी दे कोल आया सीगा। हाँ जी, लेकर बर चतोर के तेरा तोरा। गज के आखो वाहेगुरु। ते गुरु अमरदास जी ने बचन कीता सीगा। चतौड़ दा किला जितया नहीं सी जांदा, गुरु अमरदास जी दे बचना नाल जितया गया सीगा। तुहाडे वडेरियां ते गुरुआं ने कृपा कीती है। गमन कीन पुन लवपुर ओरा। फिर लाहौर वाले पासे तुहाडा वडेरा पिता तुहाडा अकबर गया सी। हाँ जी, गोइंदवाल मिलियो तब जाए। ते फिर गोइंदवाल साहब अकबर बादशाह महाराज जी नूं मिलण वास्ते गया सीगा। ग्राम परगना भेट चढ़ाए। एक परगने दे कई पिंड गुरु अमरदास जी नूं तुहाडे पिता ने तोहफे वजों दिते सीगे, भेट कीते सीगे। हाँ जी, बेनती कहे प्रसन्न बहु करे। ते तुहाडे पिता ने बेनतियां कर करके गुरु अमरदास जी नूं खुश रखिया सीगा। अधिक प्रीत और श्रद्धा धरे। बड़ी प्रीति बड़ी श्रद्धा रखदा सी तुहाडा पिता गुरु अमरदास साहब जी दे उते। हाँ जी, तिनके पुत्र आप अब अहो। ओदा ही पुत्र है हुण तू कहन लगे, अकबर दा पोते आ तू। हाँ जी, पिता पितामा के सम रहो। ते तुहानू चाहिदा है अपने पिता ते दादे वांगू रहो। गज के आखो वाहे गुरु। तुहाडा पिता अकबर, दादा हिमायू, गुरु घरों उन्हां ने बख्शिशां प्राप्त कीतियां। उरे तो पहला बाबर ने बख्शिशां प्राप्त कीतियां। तुसीं गुरु हरगोबिंद साहब जी नूं दुष्टां दे कहण ते किले च भेज दिता कहण लगे। गज के आखो वाहेगुरु। चेता कराउण वाला ते फिर चाहीदा ही है जी, बंदे दी मत टिकाणे आ जांदी जी। शीशा विखाउण वाला ते चाहीदा ही हुंदा जी, कोई ना कोई चेता रखियो। ये जिन्ने मित्र ने ना, जिन्ने मित्र ये वाह वाह ही करदे आ बंदे दी, ते वाह वाह करके उन्हूं बिगाड़ देंदे आ जी। ते जेडे एक फकीर लिखदा, वह कहिंदा जे तू अपना असली चेहरा वेखना है ना, भी तू है कि अपने दुश्मन दे सामने खलो जा, तेरा दुश्मन दसेगा भी तू है कि, तेरे औगुण दसेगा, करोड़ करोड़ के दसेगा। साथियां ने तो तेरियां तरीफां ही करनियां है। वजीर खां दुश्मन नहीं है, पर वजीर खां सतगुरु का सिख है। उन्हूं जहांगीर नूं विखाउणा पिया पिछला पासा सारा जी। हाँ जी, करहो प्रसन्न लेहो बर आछे। कहन लगा बादशाह, तुहानू ते चाहीदा गुरु हरगोबिंद साहब नूं खुश करके ते वर लवो। हाँ जी, पूरे गुरु मनोरथ बांचे। ओ जिन्हां नूं तुसीं ग्वालियर दे किले च पाया, ओ बड़े वड्डे ने, बड़े वड्डे ने, पूरन गुरु ने,
ਉਹਨਾਂ ਕੋਲੋਂ ਜੋ ਮੰਗੋ ਮਿਲਦਾ, ਤੁਸੀਂ ਕਿਹਨਾਂ ਦੇ ਮਗਰ ਲੱਗ ਗਏ ਹੋ। ਹਾਂਜੀ, ਜਹਾਂਗੀਰ ਸੁਣ ਬਹੁਤ ਪ੍ਰਸੰਨ, ਤੇ ਜਹਾਂਗੀਰ ਸੁਣ ਕੇ ਖੁਸ਼ ਹੋ ਗਿਆ ਜੀ। ਗੱਜ ਕੇ ਆਖੋ ਵਾਹਿਗੁਰੂ, ਸੱਚੀ ਗੱਲ ਜੋ ਸੁਣੀ ਦੀ ਉਹਨੇ। ਹਾਂਜੀ, ਕਹੇ ਵਜ਼ੀਰ ਖਾਂ ਕੋ ਧੰਨ ਧੰਨ, ਜਹਾਂਗੀਰ ਵਜ਼ੀਰ ਖਾਂ ਨੂੰ ਕਹਿੰਦਾ ਤੂੰ ਧੰਨ ਹੈਗਾ, ਕਹਿਣ ਲੱਗਾ ਤੂੰ ਧੰਨ ਹੈ, ਮੈਨੂੰ ਸੱਚ ਸੱਚ ਸਾਰੀ ਗੱਲ ਦੱਸ ਦਿੱਤੀ। ਹਾਂਜੀ, ਦੀਨੋ ਬਹੁ ਮੋਲਾ ਸਿਰਪਾਏ, ਉਹ ਫਿਰ ਖੁਸ਼ ਹੋ ਗਏ ਨਾ ਜੀ, ਉਹਨੇ ਖੁਸ਼ ਹੋ ਕੇ ਜਹਾਂਗੀਰ ਨੇ ਵਜ਼ੀਰ ਖਾਂ ਨੂੰ ਸਿਰੋਪਾ ਦਿੱਤਾ ਜੀ, ਵੀ ਤੂੰ ਸੱਚ ਬੋਲਿਆ, ਬਾਕੀ ਤਾਂ ਚੁਗਲੀਆਂ ਹੀ ਕਰਦੇ ਰਹਿੰਦੇ ਆ। ਸਾਡੇ ਵਡੇਰੇ ਗੁਰੂ ਘਰ ਦੇ ਸ਼ਰਧਾਲੂ ਰਹੇ ਆ, ਅਤੇ ਮੈਂ ਐਵੇਂ ਹੀ ਇਹਨਾਂ ਦੇ ਮਗਰ ਲੱਗਾ। ਹਾਂਜੀ, ਪੰਜ ਸਹੰਸਰ ਧਨ ਮੰਗਵਾਏ, ਅਤੇ ਇਕੱਲਾ ਸਰੋਪਾ ਹੀ ਨਹੀਂ ਦਿੱਤਾ, 5,000 ਰੁਪਈਆ ਨਾਲ ਦਿੱਤਾ ਜੀ ਉਹਨੇ ਜੀ। ਹਾਂਜੀ, ਉਚਰੀ ਬਾਤ ਅਪੂਰਬ ਨੀਕੀ, ਮਹਿਤ ਸੁਖਦ ਸਦ ਹੀ ਪ੍ਰੇ ਜੀ ਕੀ, ਤੂੰ ਬਹੁਤ ਸੋਹਣੀ ਗੱਲ ਕੀਤੀ ਹੈ, ਇਸ ਗੱਲ ਨੇ ਮੇਰਾ ਮਨ ਸੁਖੀ ਕਰ ਦਿੱਤਾ। ਬਿਨੈ ਕਰਹੋ ਅਬ ਲੈ ਕਰ ਆਵ ਹੋ, ਤੇ ਹੁਣ ਤੂੰ ਮਹਾਰਾਜ ਨੂੰ ਬੇਨਤੀ ਕਰ ਤੇ ਮਹਾਰਾਜ ਦਿੱਲੀ ਆਉਣ ਸੱਚੇ ਪਾਤਸ਼ਾਹ। ਹਾਂਜੀ, ਬਿਨਾ ਬਿਲਮ ਗੁਰ ਨਿਕਟ ਸਦਾਵ, ਬਿਨਾ ਦੇਰ ਕੀਤਿਆਂ ਛੇਤੀ ਤੋਂ ਛੇਤੀ ਮਹਾਰਾਜ ਦੇ ਕੋਲ ਚਲੇ ਜਾ। ਹਜ਼ਰਤ ਰੁਖ ਵਜ਼ੀਰ ਖਾਂ ਹੇਰ, ਚੜ ਤੁਰੰਗ ਗਮਨਿਓ ਬਿਨ ਦੇ, ਗੱਜ ਕੇ ਆਖੋ ਵਾਹਿਗੁਰੂ। ਕਹਿੰਦਾ ਦੂਜੀ ਗੱਲ ਇਹ ਵੀ ਹੈਗੀ ਹੈ, ਜੇ ਤੂੰ ਨਾ ਗਿਆ, ਮਹਾਰਾਜ ਨਾ ਆਏ, ਸ਼ੇਰਾਂ ਨੇ ਮੈਨੂੰ ਖਾ ਜਾਣਾ ਹੀ, ਕਹਿਣ ਲੱਗਾ ਉਹਨਾਂ ਨਹੀਂ ਉਹ ਮੈਨੂੰ ਛੱਡਣਾ। ਵਜ਼ੀਰ ਖਾਂ ਛੇਤੀ ਘੋੜੇ 'ਤੇ ਚੜ੍ਹਿਆ ਅਤੇ ਗਵਾਲੀਅਰ ਵੱਲ ਨੂੰ ਮੁੱਖ ਕੀਤਾ ਜੀ ਉਧਰ। ਹਾਂਜੀ, ਜੇ ਕੈਦੀ ਮਹਿ ਪਾਲਕ ਸਾਰੇ, ਉਹ ਗਵਾਲੀਅਰ 'ਚ ਜਿਹੜੇ ਕੈਦੀ ਰਾਜੇ ਸਨ ਨਾ, ਹਾਂਜੀ, ਸੁਨੀ ਸ਼ਾਹੋ ਨੇ ਗੁਰੂ ਹਕਾਰੇ, ਉਹਨਾਂ ਨੂੰ ਪਤਾ ਲੱਗਾ ਵੀ ਬਾਦਸ਼ਾਹ ਨੇ ਮਾਰਨ ਨੂੰ ਸੱਦ ਲਿਆ। ਹਾਂਜੀ, ਚਿੰਤਾ ਤੁਰ ਔਰ ਵਿਆਕੁਲ ਹੋਏ, ਉਹਨਾਂ ਰਾਜਿਆਂ ਨੂੰ ਚਿੰਤਾ ਲੱਗ ਗਈ ਜੀ ਸਾਰਿਆਂ ਨੂੰ। ਹਾਂਜੀ, ਛੋਰ ਧੀਰ ਮਨ ਸ਼ੋਕ ਪਰੋਏ, ਉਹ ਵਿਚਾਰੇ ਸ਼ੋਕ 'ਚ ਪਰੋਏ ਗਏ ਜੀ ਉਹਨਾਂ ਦੇ ਮਨ, ਇਹ ਕੀ ਬਣ ਗਿਆ, ਮਹਾਰਾਜ ਇੱਥੋਂ ਚਲੇ ਜਾਣਗੇ। ਹਾਂਜੀ, ਹੋਏ ਇਕੱਤਰ ਸਗਰੇ ਚੱਲ ਆਏ, ਕਰ ਦਰਸ਼ਨ ਪਾਇਨ ਲਪਟਾਏ, ਸਾਰੇ ਰਾਜੇ ਇਕੱਠੇ ਹੋਏ ਅਤੇ ਇਕੱਠੇ ਹੋ ਕੇ ਸਤਿਗੁਰਾਂ ਦੇ ਚਰਨੀ ਪੈ ਗਏ ਜੀ ਆ ਕੇ। ਛੇਤੀ ਛੇਤੀ ਪੜ੍ਹ ਦਿਓ, ਦੋ ਕਰ ਜੋਰ ਅਗਾਰੀ ਖਰੇ, ਸਾਰੇ ਰਾਜੇ ਮੱਥਾ ਟੇਕ ਕੇ ਦੋਵੇਂ ਹੱਥ ਜੋੜ ਕੇ ਸਤਿਗੁਰੂ ਜੀ ਦੇ ਸਾਹਮਣੇ ਖਲੋ ਗਏ। ਆਪਾਂ ਵੀ ਜੋੜੀਏ ਹੱਥ ਸਾਰੇ ਹੀ, ਚੰਗੀ ਤਰ੍ਹਾਂ ਜੋੜਿਆ ਕਰੋ, ਪਤਾ ਲੱਗੇ ਦੋਵੇਂ ਹੱਥ ਜੋੜੇ, ਆਖੋ ਵਾਹਿਗੁਰੂ। ਹਾਂਜੀ, ਨਮਰ ਹੋਏ ਕਿਨ ਸਿਰ ਧਰ ਧਰੇ, ਕਈ ਤੇ ਬਹੁਤੇ ਨਿਮਰਤਾ ਵਿੱਚ ਆ ਕੇ ਸਿਰ ਧਰਤੀ ਤੇ ਰੱਖ ਲਿਆ ਕਈਆਂ ਨੇ ਜੀ। ਹਾਂਜੀ, ਦੀਨ ਬਚਨ ਘਿਗ ਆਵਤ ਕੋ, ਤੇ ਬਹੁਤ ਗਲਾ ਭਰਿਆ ਤੇ ਬਹੁਤੀ ਗਰੀਬੀ ਨਾਲ ਨਿਮਰਤਾ ਨਾਲ ਕਹਿਣ ਲੱਗੇ, ਸ੍ਰੀ ਗੁਰੂ ਤੁਮ ਤੇ ਬੜੋ ਨ ਹੋ, ਹੇ ਸੱਚੇ ਪਾਤਸ਼ਾਹ ਅਸੀਂ ਵੀ ਰਾਜੇ ਹਾਂ, ਸਾਨੂੰ ਪਤਾ ਹੈ ਇਸ ਸੰਸਾਰ ਵਿੱਚ ਤੁਹਾਡੇ ਤੋਂ ਵੱਡਾ ਕੋਈ ਨਹੀਂ ਹੈਗਾ, ਕਹਿਣ ਲੱਗੇ ਸਭ ਤੇ ਵੱਡਾ ਸਤਿਗੁਰੂ। ਹਾਂਜੀ, ਕੋ ਹਮ ਕੋ ਕਬ ਆਨ ਛੁਟਾਵੇ, ਕੋ ਹਮ ਕੋ ਕਬ ਆਨ ਛੁਡਾਵੇ, ਕੋਈ ਸਾਨੂੰ ਆ ਹੀ ਨਹੀਂ ਸਕਦਾ ਇੱਥੇ ਛੁਡਾਉਣ ਵਾਸਤੇ। ਹਾਂਜੀ, ਰਛਕ ਤੁਮ ਬਿਨ ਅਪਰ ਨਾ ਪਾਵੇ, ਤੁਹਾਡੇ ਤੋਂ ਬਗੈਰ ਹੋਰ ਦੂਜਾ ਕੋਈ ਨਹੀਂ ਹੈਗਾ ਸਾਡੀ ਰਾਖੀ ਕਰਨ ਵਾਲਾ। ਹਾਂਜੀ, ਸ਼੍ਰੀ ਕਰਤਾਲ ਕਿਰਪਾਲ ਕਹੰਤੇ, ਮਹਾਰਾਜ ਸੱਚੇ ਪਾਤਸ਼ਾਹ ਲੋਕ ਤੁਹਾਨੂੰ ਕਰਤਾਰ ਕਹਿੰਦੇ ਆ, ਲੋਕ ਤੁਹਾਨੂੰ ਕਿਰਪਾਲੂ ਕਹਿੰਦੇ ਆ। ਤਿੰਨ ਸਰੂਪ ਹਮ ਤੁਮਹੇ ਲਖੰਤੇ, ਲੋਕ ਜਿਸ ਰੱਬ ਨੂੰ ਕਰਤਾਰ ਤੇ ਕਿਰਪਾਲੂ ਕਹਿੰਦੇ ਆ ਉਹ ਰੱਬ ਅਸੀਂ ਤੁਹਾਡੇ 'ਚ ਹੀ ਵੇਖਿਆ, ਤੁਸੀਂ ਉਹ ਰੱਬ ਹੋ ਮਹਾਰਾਜ। ਹਾਂਜੀ, ਸ਼ਰਨ ਪਰੇ ਕੀ ਲਾਜ ਨਿਭਾਓ, ਤੇ ਹੁਣ ਅਸੀਂ ਤੁਹਾਡੀ ਸ਼ਰਨ 'ਚ ਪੈ ਗਏ ਹਾਂ ਸਾਰੇ, ਸਾਡੀ ਲਾਜ ਰੱਖੋ। ਦਾਨ ਭੈਤਾ ਦੇਹੋ ਉਤਸਾਹੋ, ਤੇ ਮਹਾਰਾਜ ਸਾਨੂੰ ਵੀ ਉਤਸ਼ਾਹਿਤ ਕਰੋ, ਸਾਨੂੰ ਵੀ ਦਾਨ ਦਿਓ। ਹਾਂਜੀ, ਦੀਨਨ ਪਰ ਦਿਆਲੂ ਕੀ ਬਾਨ,
ਬਿਰਧ ਗਰੀਬ ਨਿਵਾਜ ਮਹਾਨ। ਮਹਾਰਾਜ ਲੋਕ ਤੁਹਾਨੂੰ ਗਰੀਬ ਨਿਵਾਜ ਕਹਿੰਦੇ ਆ, ਗਰੀਬਾਂ ਤੇ ਦਇਆ ਕਰਨ ਵਾਲੇ, ਮਿਹਰ ਕਰਨ ਵਾਲੇ ਕਹਿੰਦੇ। ਆਖੋ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਹਾਂਜੀ। ਬਿਨ ਗੁਣ ਗਜ ਅਰਦ ਨਾ ਕਰੀ, ਨਗਰ ਚਰਨ ਧਾਏ ਪ੍ਰਭ ਹਰੀ। ਸੱਚੇ ਪਾਤਸ਼ਾਹ ਅਸੀਂ ਤੇ ਉਸ ਹਾਥੀ ਵਰਗੇ ਹੈਗੇ। ਹਾਥੀ ਚ ਕੋਈ ਗੁਣ ਥੋੜੀ ਹੀਗਾ। ਜਦੋਂ ਤੰਦੂਏ ਨੇ ਉਹਨੂੰ ਫੜਿਆ ਤੇ ਹਾਥੀ ਨੇ ਆਵਾਜ਼ ਮਾਰੀ ਪਰਮੇਸ਼ਰ ਨੂੰ, ਤੇ ਪਰਮੇਸ਼ਰ ਨੰਗੇ ਚਰਨ ਉਹਦੀ ਮਦਦ ਕਰਨ ਵਾਸਤੇ ਆਏ। ਹਾਂਜੀ। ਸ੍ਰੀ ਗੁਰ ਸਰਬ ਭਾਂਤ ਸਮਰੱਥ। ਉਹੋ ਹੀ ਤੁਸੀਂ ਜੇ ਮਹਾਰਾਜ, ਤੁਸੀਂ ਸਮਰੱਥ ਹੋ ਗੁਰੂ ਹਰਗੋਬਿੰਦ ਸਾਹਿਬ ਜੀ। ਹਾਂਜੀ। ਭੰਜਨ ਰਚਨ ਆਪ ਕੇ ਹੱਥ। ਤੁਸੀਂ ਮਹਾਰਾਜ ਭੰਜਨ ਭਾਵ ਭੰਜਣ ਵਾਲੇ ਤੇ ਰਚਣ ਵਾਲੇ, ਮਾਰਨ ਵਾਲੇ ਤੇ ਪੈਦਾ ਕਰਨ ਵਾਲੇ ਤੁਸੀਂ ਹੀ ਹੋ। ਤੁਮ ਤੇ ਹੋਏ ਹਮ ਕੈਦ ਖਲਾਸੀ। ਸੱਚੇ ਪਾਤਸ਼ਾਹ ਤੁਸੀਂ ਚੱਲੇ ਹੋ, ਮਹਾਰਾਜ ਸਾਨੂੰ ਵੀ ਲੈ ਕੇ ਜਾਇਓ। ਕੱਜ ਕੇ ਆਖੋ ਵਾਹਿਗੁਰੂ। ਮਹਾਰਾਜ ਸਾਨੂੰ ਨੀ ਜੇ ਕਿਸੇ ਨੇ ਛਡਾਉਣਾ, ਹੀ ਮਰ ਜਾਣਾ ਜੇ ਇੱਥੇ ਮਹਾਰਾਜ। ਤੁਹਾਡੇ ਤੋਂ ਬਗੈਰ ਕੌਣ ਸਾਡੀ ਖਲਾਸੀ ਕਰਾ ਸਕਦਾ ਹੈ। ਅਪਰ ਸਭੇ ਨੇ ਤੇ ਭਏ ਨਿਰਾਸੀ। ਸਾਰਿਆਂ ਨੂੰ ਮਨ ਮਨ ਅਰਦਾਸਾਂ ਕਰ ਕਰਕੇ ਵੇਖ ਲਿਆ, ਨਿਰਾਸ਼ ਹੋ ਗਏ ਆ। ਇਸ ਦੁਨੀਆਂ ਵਿੱਚ ਸਾਡੀ ਕਿਸੇ ਨੇ ਸਹਾਇਤਾ ਨਹੀਂ ਕੀਤੀ। ਹਾਂਜੀ। ਬੈਸ ਬਿਤਾਏ ਬੀਚ ਹੀ ਮਰੇ। ਉਮਰਾਂ ਪੂਰੀਆਂ ਹੋ ਜਾਣਗੀਆਂ, ਇੱਥੇ ਹੀ ਮਰ ਜਾਣਾ ਸੱਚੇ ਪਾਤਸ਼ਾਹ, ਨਹੀਂ ਤੇ ਅਸੀਂ। ਤੁਮ ਤੇ ਛੁਟਹੇ ਆਸ ਹਮ ਤੇ। ਸਾਨੂੰ ਇੱਕੋ ਹੀ ਆਸ ਹੈ ਸੱਚੇ ਪਾਤਸ਼ਾਹ, ਤੁਸੀਂ ਸਾਨੂੰ ਛੁਡਾ ਸਕਦੇ ਹੋ। ਹਾਂਜੀ। ਇਤਿਆਦਿਕ ਕਹਿ ਬਿਨੈ ਵਡੇਰੀ। ਸੱਚੇ ਪਾਤਸ਼ਾਹ ਗਰੀਬ ਨਵਾਜ ਜੀ ਨੂੰ ਬਹੁਤੀ ਨਿਮਰਤਾ ਨਾਲ ਰੋ ਰੋ ਕੇ 52 ਰਾਜੇ ਜਿਹੜੇ ਹੈ ਉਹ ਤਰਲੇ ਲੈਣ ਲੱਗੇ, ਬੇਨਤੀਆਂ ਕਰਨ ਲੱਗੇ। ਕਿਰਪਾ ਦ੍ਰਿਸ਼ਟ ਸੁਣ ਸਤਿਗੁਰ ਹੇਰੀ। ਸੱਚੇ ਪਾਤਸ਼ਾਹ ਜੀ ਨੇ ਸੁਣ ਕੇ ਮਿਹਰ ਦੀ ਦ੍ਰਿਸ਼ਟੀ ਨਾਲ ਸਾਰਿਆਂ ਵੱਲ ਵੇਖਿਆ। ਆਖੋ ਵਾਹਿਗੁਰੂ ਵਾਹਿਗੁਰੂ। ਆਪਾਂ ਸਤਿਗੁਰੂ ਜੀ ਦੇ ਦਰਸ਼ਨ ਕਰਕੇ ਹੱਥ ਜੋੜ ਕੇ ਆਖੀਏ ਵਾਹਿਗੁਰੂ ਵਾਹਿਗੁਰੂ। ਮਹਾਰਾਜ ਨੇ ਮਿਹਰ ਦੀ ਦ੍ਰਿਸ਼ਟੀ ਕੀਤੀ ਸਾਰੇ ਰਾਜਿਆਂ ਤੇ। ਹਾਂਜੀ। ਦਈ ਧੀਰ ਜੇਤੇ ਨਰਨਾਥ। ਜਿੰਨੇ ਰਾਜੇ ਸਨ ਸਤਿਗੁਰੂ ਸਾਰਿਆਂ ਨੂੰ ਧੀਰਜ ਦੇਣ ਲੱਗੇ। ਤੁਮਕੋ ਰਾਖੇਂਗੇ ਹਮ ਸਾਥ। ਆਖੋ ਵਾਹਿਗੁਰੂ ਵਾਹਿਗੁਰੂ। ਮਹਾਰਾਜ ਕਹਿੰਦੇ ਚਿੰਤਾ ਨਾ ਕਰੋ, ਤੁਹਾਨੂੰ ਨਾਲ ਹੀ ਰੱਖਾਂਗੇ। ਕਹਿਣ ਲੱਗੇ ਜਾਣ ਨਹੀਂ ਦਿੰਦੇ, ਆਪਣੇ ਕੋਲ ਰੱਖਾਂਗੇ। ਹਾਂਜੀ। ਸੰਗ ਲੈ ਸਭ ਨਿਕਸਨ ਕਰੇ। ਮਹਾਰਾਜ ਕਹਿੰਦੇ ਤੁਹਾਡੇ ਨਾਲ ਬਚਨ ਕਰਦੇ ਹਾਂ, ਅਸੀਂ ਉਦੋਂ ਹੀ ਕਿਲੇ ਚੋਂ ਬਾਹਰ ਜਾਵਾਂਗੇ ਜਦੋਂ ਤੁਸੀਂ ਸਾਡੇ ਨਾਲ ਜਾਓਗੇ। ਕਹਿਣ ਲੱਗੇ ਤੁਹਾਨੂੰ ਨਾਲ ਹੀ ਲੈ ਕੇ ਬਾਹਰ ਜਾਵਾਂਗੇ। ਨਤੋ ਹਮ ਭੀ ਇਸ ਹੀ ਥਲ ਥਿਰੈ। ਨਤ ਹਮ ਭੀ ਇਸ ਥਲ ਹੀ ਥਿਰੈ। ਨਹੀਂ ਤੇ ਮਹਾਰਾਜ ਕਹਿੰਦੇ ਤੁਸੀਂ ਵੀ ਇੱਥੇ ਰਹੋਗੇ ਤੇ ਅਸੀਂ ਵੀ ਇੱਥੇ ਰਵਾਂਗੇ, ਕੋਈ ਨਹੀਂ ਬਾਹਰ ਜਾਏਗਾ। ਕਹਿਣ ਲੱਗੇ ਹਾਂਜੀ। ਕਰ ਹੈ ਸਭ ਕੀ ਬੰਦ ਖਲਾਸ। ਤੁਹਾਡੇ ਸਾਰਿਆਂ ਦੀ ਬੰਦ ਖਲਾਸੀ ਕਰਾਵਾਂਗੇ, ਆਜ਼ਾਦੀ ਕਰਾਵਾਂਗੇ। ਸਿਮਰਹੋ ਸਤਨਾਮ ਸੁਖ ਰਾਸ। ਬਸ ਤੁਸੀਂ ਜਿੱਥੇ ਜਿੱਥੇ ਹੈਗੇ ਤੇ ਉੱਥੇ ਉੱਥੇ ਬੈਠ ਕੇ ਵਾਹਿਗੁਰੂ ਜੀ ਦਾ ਭਜਨ ਕਰੋ, ਸਿਮਰਨ ਕਰੋ। ਸਿਮਰਨ ਤੇ ਬੰਦਾ ਕਰਦਾ ਨਹੀਂ ਜੀ। ਹਾਂਜੀ। ਸੁਨਤ ਨਿਰਿੰਦਰ ਬਿਲੰਦ ਆਨੰਦ। ਉਹ ਰਾਜਿਆਂ ਨੇ ਜਦੋਂ ਸੁਣਿਆ ਤੇ ਸਾਰੇ ਰਾਜੇ ਆਨੰਦ ਵਿੱਚ ਹੋ ਗਏ ਜੀ। ਹਾਂਜੀ। ਅਟਲ ਬਚਨ ਜਗ ਬੰਦ ਮੁਕੰਦੇ। ਅਟਲ ਬਚਨ ਜਗ ਬੰਦ ਮੁਕੰਦੇ। ਕਹਿੰਦੇ ਮਹਾਰਾਜ ਦੇ ਬਚਨ ਅਟਲ ਹੁੰਦੇ ਨੇ, ਜੋ ਮਹਾਰਾਜ ਕਹਿਣ ਉਹ ਪੂਰਾ ਕਰਦੇ ਆ। ਹਾਂਜੀ। ਭਈ ਖੁਸ਼ੀ ਜਨ ਨਿਕਰੇ ਕੈਦ, ਬੈਠੇ ਛੂਟਣ ਤਾਰ ਉਮੈਦ। ਛੁੱਟਣ ਦੀ ਉਮੀਦ ਲੈ ਕੇ ਉਹ ਬੈਠ ਗਏ ਕਿ ਮਹਾਰਾਜ ਨੇ ਬਚਨ ਕੀਤਾ, ਹੁਣ ਅਸੀਂ ਛੁੱਟਾਂਗੇ ਹੀ ਛੁੱਟਾਂਗੇ। ਸਾਧ ਸੰਗਤ ਜੀ, ਉਹ ਰਾਜਿਆਂ ਨੂੰ ਧੀਰਜ ਮਿਲ ਗਿਆ। ਉੱਧਰ ਜਹਾਂਗੀਰ ਛੱਡਣ ਵਾਸਤੇ ਤਿਆਰ ਨਹੀਂ ਹੁੰਦਾ ਰਾਜਿਆਂ ਨੂੰ, ਪਰ ਮਹਾਰਾਜ ਨੇ ਕਹਿਣਾ ਅਸੀਂ ਜਾਣਾ ਨਹੀਂ ਉਨ੍ਹਾਂ ਚਿਰ ਤੱਕ ਜਿੰਨਾ ਚਿਰ ਤੱਕ ਰਾਜੇ ਨਹੀਂ ਛੱਡਦਾ। ਸੋ ਅੱਗੋਂ ਜੋ ਹੋਏਗਾ ਦਾਤਾ ਬੰਦੀ ਛੋੜ, ਉਹ ਇਤਿਹਾਸ ਆਪਾਂ ਅਗਲੇ ਦਿਨਾਂ ਦੇ ਵਿੱਚ ਸਰਵਣ ਕਰਾਂਗੇ। ਸਾਧ ਸੰਗਤ ਜੀ, 7 ਤਰੀਕ ਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਗੁਰਪੁਰਬ ਹੈ, ਸ਼ਾਮ ਦੇ ਦੀਵਾਨਾਂ ਵਿੱਚ ਮਨਾਇਆ ਜਾਏਗਾ। ਵੱਧ ਚੜ੍ਹ ਕੇ ਸਾਰੀਆਂ ਸੰਗਤਾਂ ਹਾਜ਼ਰੀਆਂ ਭਰ ਕੇ ਖੁਸ਼ੀਆਂ ਪ੍ਰਾਪਤ ਕਰਿਓ। ਜਪੋ ਨਾਮ ਵਾਹਿਗੁਰੂ ਵਾਹਿਗੁਰੂ ਵਾਹਿ
ਵਾਹਿਗੁਰੂ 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 ਵਾਹਿ ਗੱਜ ਕੇ ਵਾਹਿਗੁਰੂ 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 ਵਾਹਿ ਵਾਹਿਗੁਰੂ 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 ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਜਣ